मेरे साईं मेरे साईं मेरे साईं। जो जो दस्या जो जो दस्या किसी ने असी सब लभ्या, जो जो दस्या किसी ने असी सब लभ्या, सानू साईं तो बिना ना किते रब लभ्या। सानू दस्या किसी ने सानू दस्या जो भी असी सब लभ्या, सानू साईं तो बिना ना किते रब लभ्या। ए जिंदगी है तेरी करी ते बैठिया, ए जिंदगी है तेरी करी ते बैठिया, मैं ता रब दी सौरभ तेनू कह बैठिया, मैं ता रब दी सौरभ तेनू कह बैठिया। अक्सर सुने कि प्यासा खूह को जाता है, कदे देखिया कि खूह चल के प्यासे को आया हुए, देखिया कदी कि खूह चल के आया हुए प्यासे को, ऐदा भी कर देंगे। हां बाबा फरीद हजरत पीर बाबा फरीद छोटी उम्र के ने 16-17 साल की उम्र जंगल दे जा रहे ने तुरे, वो मस्त मौला फकीर सन, जो दिल करता से वो करते सन। सत्संग थोड़ी जी शांति, तुसी ते बहुत मुहब्बत करने वाले लोग हो, इश्क वाले लोग, साईं लाडी शाह नूं मुहब्बत करने वाले हो तुसी। हाँ बाबा फरीद साहब जा रहे ने जंगल दे विच तुरे, समा गुजरता गया, जाते गए जाते गए जाते गए जाते गए कि देखते हैं कि पानी खत्म हो गया, बाबा फरीद जी को पानी मुक गया, उधरों पानी मुकया तो थोड़े 2-4 कदम होर गए तो नमाज का वक्त हो गया, नमाज का वक्त हो गया। नमाज का वक्त होया तो सोचते ने मैं पानी कितों लवा, मैं थोड़ी जी गल। हाँ जी बाबा फरीद साहब 16-17 साल की उम्र है तो थोड़ा जा पानी लेके जंगल दे विच तुरे जा रहे हैं, क्योंकि जंगल दे विच ज्यादा रहिंदे सी। पानी खत्म हो गया, उधरों नमाज का वक्त हो गया, सोचते हैं हुण पानी कित्थों लईए, थोड़ा जंगल दे विच होर अगे गए की देखते हैं कि खूह है,
ਇੱਕ ਖੂਹ ਹੈ, ਜਦੋਂ ਖੂਹ ਦੇ ਮੌਣ ਤੇ ਗਏ, ਨਜ਼ਰ ਪਈ ਤਾਂ ਪਾਣੀ ਬੜਾ ਡੂੰਘਾ। ਹੁਣ ਸੋਚਦੇ ਨੇ ਪਾਣੀ ਤੇ ਹੈ ਪਰ ਪਾਣੀ ਬੜਾ ਡੂੰਘਾ। ਕਹਿੰਦੇ ਜੇ ਇੱਥੇ ਪਾਣੀ ਹੈ ਤਾਂ ਇਹਦਾ ਮਤਲਬ ਕੋਈ ਨਾ ਕੋਈ ਆਉਂਦਾ ਵੀ ਜ਼ਰੂਰ ਹੋਣਾ, ਕੋਈ ਨਾ ਕੋਈ ਸਾਡੇ ਵਰਗਾ ਹੋਰ ਵੀ ਜ਼ਰੂਰ ਆਉਂਦਾ ਹੋਣਾ। ਆਪਾਂ ਇੰਤਜ਼ਾਰ ਕਰਦੇ ਹਾਂ। ਆਪਨੇ ਆਪਣੀ ਕੰਬਲੀ ਉਤਾਰੀ, ਉਸ ਖੂਹ ਦੇ ਕੋਲ ਵਿਛਾ ਲਈ ਤੇ ਇੰਤਜ਼ਾਰ ਕਰਨ ਲੱਗ ਗਏ ਕਿ ਕੋਈ ਆਊਗਾ, ਉਹਦੇ ਕੋਲ ਡੋਲ ਜਾਂ ਰੱਸੀ ਹੋਊਗੀ ਤੇ ਫਿਰ ਆਪਾਂ ਪਾਣੀ ਲਵਾਂਗੇ, ਵਜ਼ੂ ਕਰਾਂਗੇ ਤੇ ਨਮਾਜ਼ ਪੜ੍ਹਾਂਗੇ, ਆਪਣੀ ਪਿਆਸ ਵੀ ਬੁਝਾਵਾਂਗੇ। ਪੂਰਾ ਦਿਨ ਗੁਜ਼ਰ ਗਿਆ। ਜਦੋਂ ਥੋੜਾ ਸ਼ਾਮ ਦਾ ਵਕਤ ਹੋਇਆ ਤਾਂ ਦੂਰੋਂ ਕੀ ਨਜ਼ਰ ਆ ਰਿਹਾ ਕਿ ਹਿਰਨਾਂ ਦੀ ਇੱਕ ਡਾਰ ਦੌੜੀ ਆ ਰਹੀ ਆ। ਹਿਰਨਾਂ ਦੀ ਇੱਕ ਝੁੰਡ, ਇੱਕ ਡਾਰ ਦੌੜੀ ਆ ਰਹੀ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਲੈ ਵੀ ਜਾਨਵਰਾਂ ਨੂੰ ਪਿਆਸ ਲੱਗੀ ਹੈ ਪਰ ਵਿਚਾਰੇ ਮਾਯੂਸ ਹੋ ਕੇ ਜਾਣਗੇ, ਪਾਣੀ ਤੇ ਬਹੁਤ ਨੀਵਾਂ। ਆਪਨੇ ਆਪਣੀ ਕੰਬਲੀ ਚੱਕੀ, ਇੱਕ ਸਾਈਡ ਤੇ ਹੋ ਗਏ, ਉਹ ਸਾਰੀ ਸਾਰੀ ਡਾਰ ਆਈ। ਜਿੱਦਾਂ ਹੀ ਉਹਨਾਂ ਨੇ ਖੂਹ ਦੇ ਉੱਪਰ ਆਪਣੇ ਮੂੰਹ ਰੱਖੇ ਤਾਂ ਪਾਣੀ ਚੱਲ ਕੇ ਬਾਹਰ ਆ ਗਿਆ। ਪਾਣੀ ਬਾਹਰ ਆਇਆ, ਉਹਨਾਂ ਜਾਨਵਰਾਂ ਨੇ ਪਿਆਸ ਵਜਾਈ, ਰੱਜ ਕੇ ਪਾਣੀ ਪੀਤਾ ਤੇ ਵਾਪਸ ਫੇਰ ਦੌੜ ਗਏ। ਬਾਬਾ ਫਰੀਦ ਕਹਿੰਦੇ ਸ਼ੁਕਰਾ ਰੱਬਾ, ਇਹ ਜਾਨਵਰਾਂ ਦੇ ਸਦਕੇ 'ਚ ਪਾਣੀ ਮਿਲ ਗਿਆ। ਜਦੋਂ ਪਾਣੀ ਲੈਣ ਲੱਗੇ ਪਾਣੀ ਫੇਰ ਥੱਲੇ ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਇਹ ਰੱਬ ਜੀ ਮੈਂ ਇਹਨਾਂ ਜਾਨਵਰਾਂ ਤੋਂ ਵੀ ਭੈੜਾ ਹੋ ਗਿਆ। ਤੁਸੀਂ ਜਾਨਵਰਾਂ ਦੀ ਪਿਆਸ ਬੁਝਾ ਦਿੱਤੀ ਤੇ ਤੁਸੀਂ ਮੇਰੇ ਬਾਰੇ ਨਹੀਂ ਸੋਚਿਆ। ਤੇ ਗੈਰ ਤੋਂ ਇੱਕ ਆਵਾਜ਼ ਆਉਂਦੀ ਆ, ਫਰੀਦ ਜਾਨਵਰਾਂ ਦੀ ਪਿਆਸ ਮੈਂ ਤਾਂ ਬੁਝਾਈ ਕਿਉਂਕਿ ਉਹ ਮੇਰੇ ਤੇ ਯਕੀਨ ਰੱਖ ਕੇ ਆਏ ਸੀ। ਤੇ ਤੈਨੂੰ ਪਾਣੀ ਇਸ ਕਰਕੇ ਨਹੀਂ ਮਿਲਿਆ ਕਿਉਂਕਿ ਤੂੰ ਡੋਲ ਤੇ ਰੱਸੀ ਤੇ ਯਕੀਨ ਰੱਖੀ ਬੈਠੀ। ਤੇਰਾ ਯਕੀਨ ਡੋਲ ਤੇ ਰੱਸੀ ਤੇ ਆ, ਉਹਨਾਂ ਦਾ ਯਕੀਨ ਮੇਰੇ ਤੇ ਸੀ। ਇਸੇ ਤਰ੍ਹਾਂ ਜਿਹੜੇ ਸਾਈਂ ਤੇ ਯਕੀਨ ਰੱਖ ਕੇ ਆਉਂਦੇ ਆ ਫਿਰ ਕੀ ਹੁੰਦਾ। ਜਦੋਂ ਬਾਬਾ ਫਰੀਦ ਨੇ ਦੁਆ ਮੰਗੀ, ਰੋਏ ਕੁਰਲਾਏ, ਰੱਬ ਜੀ ਮਾਫ ਕਰ ਦੋ, ਰੱਬ ਜੀ ਮਾਫ ਕਰ ਦੋ, ਤੁਹਾਨੂੰ ਤੇਰੇ ਵਲੀਆਂ ਦਾ ਵਾਸਤਾ, ਤੇਰੇ ਆਸ਼ਕਾਂ ਦਾ ਵਾਸਤਾ, ਤੇਰੇ ਮਾਸੂਮਾਂ ਦਾ ਵਾਸਤਾ, ਤੇਰੇ ਸ਼ਹੀਦਾਂ ਦਾ ਵਾਸਤਾ, ਤੇਰੇ ਯਤੀਮਾਂ ਦਾ ਵਾਸਤਾ, ਮਾਫ ਕਰ ਦੇ। ਰੱਬ ਜੀ ਕਹਿੰਦੇ ਮਾਫ ਕੀਤਾ। ਜਦੋਂ ਬਾਬਾ ਫਰੀਦ ਪਾਣੀ ਲੈਣ ਵਾਸਤੇ ਇੱਕ ਪੈਰ ਚੁੱਕਦੇ ਨੇ, ਖੈਰ ਤੋਂ ਆਵਾਜ਼ ਆਉਂਦੀ ਆ, ਫਰੀਦ ਹੁਣ ਤੂੰ ਪੈਰ ਨਾ ਚੁੱਕੀ, ਹੁਣ ਖੂਹ ਚੱਲ ਕੇ ਤੇਰੇ ਕੋਲ ਆਊਗਾ। ਇੰਤਜ਼ਾਰ ਹੋਇਆ, ਤੁਸੀਂ ਮੇਰੀ ਝੋਲੀ ਪਾਇਆ,
मेरे साई ने जरिया बना के मेरी झोली पाया ए मेरी मां ने रखे नाम सरदार मेरा मेरी मां ने रखे नाम सरदार मेरा साईं दा नाम हमें लाठी शाह है यार मेरा रब तेनू कह बैठिया अरशाद तारिया अरशाद तारिया बहुत पुरानी महफिल आ गई यूट्यूब तो तुसी सारे ने देखी होनी है 100% वो जो साईं जी ना साईं जी ने कुर्ता नहीं पाया हुआ साईं जी ने कुर्ता नहीं पाया हुआ ते अंदर आंदे आ गुस्से च साईं जी अंदर कमरे च निकल के आंदे आ गुस्से च ते पहली कवाल पार्टी जड़ी वो हले शुरू होनी है ते साईं जी गुस्से च आंदे अंदर वो जो तुसी भी बैठे हो ते माइक फड़दे आ ते बोलना शुरू करदे आ कदे माइक परे चल जाता है कदे माइक अगे आ जाता है कदे माइक परे चल जाता है क्योंकि फकीरां नूं अपनी गल दसण लई माइक की लोड़ नहीं हुंदी इत्थों बोल दिया ते गल उत्थे पहुंच गई उहदे साडे बंदे माइक अगे करदे गए करदे गए ते जिहड़े दो चार लफज मैनूं सुणे उह साईं जी बोलदे आ कहिंदे ओए इह कोई ऐरी गैरी गल है इह मस्तां दा दरबार है मस्तां दे बच्चे आ जांदे ने डोडियां वाले चिट्टियां वाले कवाली सुननियां सोलो नहीं तो चलो बाहर आए हाय हाय मैं इन्ना क दीवाना हो गया मैं रिपीट ते ला लिया बार बार ओही डायलॉग बार बार ओही आए हाय हाय मैं कहा साईं जी इन्ने कॉन्फिडेंस नाल इन्ने जोश नाल क्यों कह रहे ने मेरे दिमाग दे विच ये गल आ गई क्यों कह रहे ने मैं कह इस करके कह रहे ने क्योंकि इन्हां नूं पता कि साडे सिर ते भी कोई खसम बैठा साईं मराशा बैठा आहा उत्थों मिसरा आया अरशां दे तारियां
ਮੁਰੀਦ ਕਹਿਣ ਲੱਗੇ ਬਾਬਾ ਜੀ ਇਹ ਤਾਂ ਨਵਾਂ ਹੀ ਕੰਮ ਦੇਖਿਆ ਜੀ। ਗੱਲ ਕੀ ਹੈ, ਤੁਹਾਡੀ ਤਬੀਅਤ ਠੀਕ ਹੈ? ਕਦੇ ਉੱਠਦੇ ਹੋ ਕਦੇ ਬਹਿੰਦੇ ਹੋ, ਕਦੇ ਉੱਠਦੇ ਹੋ ਕਦੇ ਬਹਿੰਦੇ ਹੋ, ਗੱਲ ਕੀ ਹੈ? ਹਜ਼ਰ ਨਿਜ਼ਾਮਉਦੀਨ ਔਲੀਆ ਜਵਾਬ ਦਿੰਦੇ ਨੇ, ਸੁਣ ਕੇ ਜੀ ਜ਼ਰਾ ਤਵੱਜੋ, ਜਵਾਬ ਦਿੰਦੇ ਨੇ। ਉਹ ਕਹਿੰਦੇ ਨੀ ਗੱਲ ਤੇ ਕੋਈ ਨਹੀਂ, ਉਹ ਤੇ ਨਾ ਉਹ ਸਾਹਮਣੇ ਦਰਵਾਜ਼ੇ ਚੋਂ ਇੱਕ ਕੁੱਤਾ ਲੰਘਦਾ ਸੀ, ਉਹ ਜਦੋਂ ਕੁੱਤਾ ਦਰਵਾਜ਼ੇ ਦੇ ਸਾਹਮਣੇ ਆ ਜਾਂਦਾ ਸੀ ਤੇ ਅਸੀਂ ਉੱਠ ਕੇ ਖੜੇ ਹੋ ਜਾਂਦੇ ਸੀ। ਜਦੋਂ ਕੁੱਤਾ ਲੰਘ ਜਾਂਦਾ ਸੀ ਅਸੀਂ ਬੈਠ ਜਾਂਦੇ ਸੀ, ਜਦੋਂ ਦਰਵਾਜ਼ੇ ਦੇ ਸਾਹਮਣੇ ਫੇਰ ਆ ਜਾਂਦਾ ਸੀ ਫੇਰ ਉੱਠ ਕੇ ਖੜੇ ਹੋ ਜਾਂਦੇ ਸੀ, ਜਦੋਂ ਲੰਘ ਜਾਂਦਾ ਸੀ ਫੇਰ ਬੈਠ ਜਾਂਦੇ ਸੀ, ਜਦੋਂ ਦਰਵਾਜ਼ੇ ਦੇ ਸਾਹਮਣੇ ਆ ਜਾਂਦਾ ਸੀ ਫੇਰ ਉੱਠ ਕੇ ਖੜੇ ਹੋ ਜਾਂਦੇ ਸੀ। ਕਹਿੰਦੇ ਹਜ਼ਰਤ, ਐਸੀ ਗੱਲ ਕਿਹੜੀ ਸੀ ਕੁੱਤੇ 'ਚ ਕਿ ਤੁਸੀਂ ਕੁੱਤੇ ਦੇ ਅਦਬ 'ਚ ਖੜੇ ਹੁੰਦੇ ਸੀ? ਹਜ਼ਰ ਨਿਜ਼ਾਮਉਦੀਨ ਔਲੀਆ ਮਹਿਬੂਬ ਇਲਾਹੀ ਕਹਿਣ ਲੱਗੇ, ਕਹਿੰਦੇ ਗੱਲ ਤਾਂ ਕੁਛ ਨਹੀਂ ਸੀ, ਪਰ ਗੱਲ ਇਹ ਹੈ ਕਿ ਇਹੋ ਜਿਹੀ ਨਸਲ ਦਾ ਕੁੱਤਾ ਮੇਰੇ ਪੀਰ ਫਰੀਦ ਦੇ ਦਰਬਾਰ 'ਚ ਰਹਿੰਦਾ। ਦੋਸਤੋ ਮੈਨੂੰ ਨਾ ਮੈਨੂੰ ਗਾਣਾ ਵਜਾਉਣਾ ਨਹੀਂ ਆਉਂਦਾ, ਖੁਦਾ ਦੀ ਕਸਮ, ਗਵਈਏ ਤੁਸੀਂ ਬਹੁਤ ਸੁਣੇ ਨੇ, ਮੈਨੂੰ ਗਾਣਾ ਵਜਾਉਣਾ ਨਹੀਂ ਆਉਂਦਾ। ਬਸ ਗੱਲ ਇਹ ਹੈ ਕਿ ਜਿੱਥੇ ਯਾਰੀ ਲਾ ਲਈ ਨਾ, ਜਿੱਥੇ ਤੁਸੀਂ ਯਾਰੀ ਲਾ ਲਈ, ਜਿਸ ਦਰ ਤੇ ਸੀਸ ਝੁਕਾ ਦਿੱਤਾ, ਉਸ ਦਰ ਦੇ ਕੁੱਤੇ ਨੂੰ ਵੀ ਸਲਾਮ ਕਰਨੀ ਹੈ। ਬੰਦਾ ਤੇ ਦੂਰ ਦੀ ਗੱਲ, ਉਸ ਦਰ ਦੇ ਕੁੱਤੇ ਨੂੰ ਵੀ ਸਜਦਾ ਕਰਨਾ ਪੈਂਦਾ, ਉਹ ਮੇਰੇ ਸਾਈਂ ਦੇ ਦਰ ਦੇ ਕੁੱਤੇ ਨੂੰ ਵੀ ਸਲਾਮ। ਸ਼ੂਵੇ ਸ਼ੂ